ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਉੱਚੀ ਰੁੜਕੀ ਆਏ ਜੀ। ਬਲਵਿੰਦਰ ਸਿੰਘ ਫਾਰਮ 'ਤੇ ਆਏ ਹਾਂ ਵੀਰ ਉਹਨਾਂ ਦੇ। ਅਤੇ ਪਹਿਲਾਂ ਮੱਲਾਂ ਬਹੁਤ ਮਾਰੀਆਂ ਇਹਨਾਂ ਨੇ, ਮੱਝਾਂ ਦੇ ਵਿੱਚ ਨਾਮ ਰਿਹਾ ਇਹਨਾਂ ਦਾ ਵੀ ਬਹੁਤ ਵੱਡਾ। ਅਤੇ ਹੁਣ ਵੀਰ ਉਹਨਾਂ ਨੇ ਫਿਰ ਹੁਣ ਬੈੜੀਆਂ ਦਾ ਕੰਮ ਸਟਾਰਟ ਕਰਿਆ ਹੈ ਵਾ। ਬੈੜੀਆਂ ਵੀ ਇੱਕ ਬੈੜੀਆਂ ਹੁੰਦੀਆਂ ਨੇ, ਇੱਕ ਬੈੜੀਆਂ ਨੂੰ ਜਿਹਨੂੰ ਕਹਿ ਦਿੰਦੇ ਆਪਾਂ ਵੀ ਪੁਰਸਰਾ, ਠੀਕ ਨਹੀਂ, ਉਹ ਬਰੀਡ ਰੱਖੀ ਹੋਈ ਆ। ਬਰੀਡ 'ਤੇ ਕੰਮ ਕਰਦੇ ਨੇ। 7-8 ਕੁਇੰਟਲ ਦੁੱਧ ਚੱਲਦਾ ਵਾ। ਅਤੇ ਨਾਲੇ ਬੈੜੀਆਂ ਵੀ ਇੰਨੀ ਜ਼ਿਆਦਾ ਨਹੀਂ ਹੈਗੀ। ਅਤੇ ਬਾਕੀ ਵੀਰ ਉਹਨਾਂ ਨੂੰ ਪੁੱਛ ਲੈਂਦੇ ਆਪਾਂ ਵੀ ਕੰਮ ਕਰਦਾ, ਪੁੱਛਦੇ ਨਾਲੇ ਬਾਕੀ ਉੱਦਾਂ। ਅਤੇ ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ। ਤੇ ਵੀਰ ਜੀ ਆਪਣਾ ਕੰਮ ਤਾਂ ਹੋ ਗਿਆ ਸਾਰਾ ਜੀ। ਹਾਂਜੀ, ਬਾਕੀ ਤਸੱਲੀ ਹੋ ਗਈ ਮਨ ਦੀ ਹਾਂ ਪੂਰੀ? ਪੂਰੀ ਤਸੱਲੀ ਹੋ ਗਈ, ਕੋਈ ਘਾਟ ਵਾਦੀ? ਨਾ ਕੋਈ ਘੱਟ। ਤੇ ਆਪਣਾ ਹੁਣ ਜਿਹੜਾ ਬੈੜੀਆਂ ਦੇ ਕਰਦੇ ਆ ਬਹੁਤ ਵਧੀਆ ਲੱਗੀਆਂ ਤੁਸੀਂ ਅੱਜ ਦੇ ਟਾਈਮ ਦੇ ਵਿੱਚ, ਮੈਂ ਜਿਵੇਂ ਦੇਖਿਆ। ਹਾਂਜੀ ਹਾਂਜੀ। ਤੇ ਪਲੱਸ ਆਪਣਾ ਐਵਰੇਜ ਬਹੁਤ ਵਧੀਆ ਜੀ। ਹਾਂਜੀ। ਤੇ ਬਾਕੀ ਪਹਿਲਾਂ ਮੱਝਾਂ ਦਾ ਆਪਣਾ ਪੂਰਾ ਨਾਮ ਰਿਹਾ ਹਾਂ ਜੀ। ਮੱਝਾਂ ਪੂਰਾ ਜੀ। ਹਾਂ ਜੀ। ਬਾਕੀ ਹੋਰ ਕੋਈ ਓਕੇ ਘਾਟ ਵਾਦੀ? ਕਾਰੋਬਾਰ ਠੀਕ ਹੈ, ਸਭ ਓਕੇ ਜੀ। ਐਨ ਤਸੱਲੀ ਹੋ ਗਈ ਨਾ ਮਨ ਦੀ ਹਾਂ, ਪੂਰੀ? ਪੂਰੀ ਤਸੱਲੀ ਹੋ ਗਈ। ਠੀਕ ਹੈ ਜੀ, ਧੰਨਵਾਦ।